शमशीर लै के तलवार लै के अपने पिता जी को गए ते बोले पिता जी आज मैं इस तलवार नाल मुगल फौजा दी टोटे टोटे करके उन्हां दी लाशा दी मैं ढेर बिछा दवांगा बस तुसी मैनू मैदानी जंग विच जाण दी आग्या बख्शो ता एह सुन के गुरु जी बोली मेरी भी तो मन्ना है
मेरी भी तमन्ना है कि तुम्हें मैदानी जंग में लड़ती हुई देखूं। गिरसा संगत जी, इस साखी नु ध्यान नाल सुनना, क्योंकि यह सरदारियां एला खुशियां पातशाहियां ए सिंह इस किंग दा रुतबा ए सब कुछ इना लाला दी कुर्बानी दा नतीजा है। मेरी भी तमन्ना है कि तुम्हें मैदानी जंग में लड़ती हुए देखूं। इस शमशीर से तलवार से दुश्मनों की सर कलम करते हुए देखूं। दुश्मनों की खंजर तुम्हारे जिगर पे चले और शहादत का जाम तुम्हें पीते हुए देखूं। मेरे लाल मेरे बच्चे, बाली उम्र है तुम्हारी, क्या इन नन्ही नन्ही हाथों से तलवार चला पाओगे? लाखों की फौज है दुश्मनों की, कहीं डरकर तो नहीं भाग जाओगे? छोटी साहिबजादी बोली, खालसा हूं मैं मरने से नहीं डरता, अगर आपकी कृपा रही तो मैं दुश्मनों के छक्के छुड़ा दूंगा, बस आप मुझे मैदानी जंग में जाने की आज्ञा बख्शें। गुरु जी बोले, मैदानी जंग में जाने से पहले तुम्हारी कोई इच्छा ख्वाहिश तमन्ना है तो बता दो। छोटी साहिब जादी बोली, पिताजी बड़ी तीज प्यास लगी है, जरा सा थोड़ा सा पानी पिला दो। गुरु जी गुस्से में बोली, आज से इस धरती से तुम्हारा अंजल खत्म हो गया है, तुम मैदानी जंग में जाओ पर पानी की जगह शहादत का जाम पीकर आओ। इन्हा कह के गुरु जी ने अपने लाल नो गले लगा लिया ते उसदी मथे नो चुम लिया। यही नजारा वेख के भाई दया सिंह जी बोली कि गुरु जी आज की गल है, तुहानू अपने लाल ते आज बड़ा ही प्यार आ रहा है। ता यह सुन के गुरु जी बोले, आज मेरे लाल दी मथे ते दुश्मना दी गोली लगन वाली है ते इन्हाने शहीद हो जाना है। ए अटल सत्य है, गुरु जी दी आज्ञा लेके छोटी साहिबजादी मैदानी जंग चढ़न लई चली गई। लड़दी लड़दी उना दी मथे ते दुश्मना दी गोली लगी ते ओ शहीद हो गई। है कोई ऐसा अंतर जामी सरबस दानी मेरे गुरु गोबिंद सिंह जी वर्गा? नहीं ना, राती गुरु जी पंज प्यारिया दी हुकम राही चमकोर दी गड़ी नू छड़ के जा रही सन। चलती चलती उना नू बड़ी तेज ठोकर लगी। उन्होंने भाई दया सिंह जी नू कहा, तुसी वेखो ए थली की पिया है? ता भाई दया सिंह जी चांद दी रोशनी नाल वेख के बोले कि गुरु जी ए ता वड्डी साहिबजादी सैफ अजीत सिंह जी दी लाश है। गुरु जी अगर तुहाडा हुक्म होवे ता मैं इन्हां दी लाश उत्ती अपना कमर कस्सा खोल के कफन पा दवा। ता गुरु जी गुस्से नाल बोले, भाई दया सिंह जी तेरे कोल किन्ने कमर कस्से हन जेडे बाकी शहीद होए हन कि ओ मेरे लाल नहीं हन? गिरसा सिंह जी, गुरु जी ने ना करके भाई दया सिंह जी नू सैफ अजीत सिंह जी लाश उत्ते कफन नहीं पान दिता। है कोई ऐसा अंतर जामी सरबस दानी मेरे गुरु गोबिंद सिंह जी वर्गा? नहीं ना, काली अंधेरी रात विच आसमान विच बिजली चमक रही सी, खिड़कियां दरवाजे कंब रहे सन, इन्नी भयानक रात विच माता गुजरी जी अपने दो छोटे साहिबजादियां नू सैम जुरावर सिंह जी
ਤੇ ਸਹਿਬ ਫਤਿਹ ਸਿੰਘ ਜੀ ਨੂੰ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਭਾਈ ਸਤੀ ਦਾਸ, ਮਤੀ ਦਾਸ, ਦਿਆਲਾ ਜੀ ਦੀ ਬਹਾਦਰੀ ਦੇ ਕਿੱਸੇ ਸੁਣਾ ਰਹੀ ਸੀ ਤਾਂ ਕਿ ਉਹ ਕੁਰਬਾਨੀਆਂ ਦੇਣ ਤੋਂ ਡੋਲ ਨਾ ਜਾਣ। ਸਵੇਰੇ ਸੂਬੀ ਸਰਹੰਦ ਦੀ ਕਚਹਿਰੀ ਵਿੱਚ ਜਾਣ ਤੋਂ ਪਹਿਲਾਂ ਮਾਤਾ ਗੁਜਰੀ ਜੀ ਆਪਣੀ ਸਾਹਿਬਜ਼ਾਦਿਆਂ ਨੂੰ ਬੋਲੀ ਕਿ ਬੱਚਿਓ, ਕੁਰਬਾਨੀਆਂ ਦੇਣ ਤੋਂ ਹੁਣ ਡੋਲ ਨਾ ਜਾਣਾ। ਹੁਣ ਸਿੱਖੀ ਦੀ ਆਉਣ ਵਾਲੀ ਬੁਨਿਆਦ ਤੁਹਾਡੀ ਕੁਰਬਾਨੀਆਂ ਉੱਤੇ ਟਿੱਕੇਗੀ। ਇਸ ਲਈ ਬੱਚਿਓ, ਹੁਣ ਕੁਰਬਾਨੀਆਂ ਦੇਣ ਤੋਂ ਡੋਲ ਨਾ ਜਾਣਾ। ਤਾਂ ਇਹ ਸੁਣ ਕੇ ਛੋਟੀ ਸਾਹਿਬਜ਼ਾਦੀ ਬੋਲੀ, ਦਾਦੀ, ਅਸੀਂ ਗੁਰੂ ਤੇਗ ਬਹਾਦਰ ਜੀ ਦੇ ਪੋਤੇ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹਾਂ। ਅਸੀਂ ਕੁਰਬਾਨੀਆਂ ਦੇਣ ਤੋਂ ਨਹੀਂ ਡੋਲਣ ਵਾਲੇ, ਪਰ ਦਾਦੀ, ਅੱਜ ਸਾਨੂੰ ਲੱਗ ਰਿਹਾ ਹੈ ਕਿ ਤੁਸੀਂ ਡੋਲ ਗਏ ਹੋ। ਤਾਂ ਇਹ ਸੁਣ ਕੇ ਮਾਤਾ ਗੁਜਰੀ ਜੀ ਬੋਲੀ, ਬੱਚਿਓ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਕੁਛ ਨਹੀਂ ਸਮਝੀ। ਤਾਂ ਇਹ ਸੁਣ ਕੇ ਸਾਹਿਬਜ਼ਾਦੀ ਬੋਲੀ, ਦਾਦੀ, ਜਦ ਕਦੇ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਕਿਸੇ ਵੀ ਧਰਮ ਯੁੱਧ ਲਈ ਜਾਂਦੇ ਸਨ ਤਾਂ ਤੁਸੀਂ ਹਮੇਸ਼ਾ ਉਹਨਾਂ ਦੇ ਲਈ ਅਰਦਾਸ ਕਰਦੇ ਸੀ ਕਿ ਜਾਓ, ਹਰ ਮੈਦਾਨ ਫਤਿਹ ਕਰਕੇ ਵਾਪਸ ਆਓ। ਅੱਜ ਅਸੀਂ ਵੀ ਤਾਂ ਧਰਮ ਯੁੱਧ ਲਈ ਜਾ ਰਹੇ ਹਾਂ, ਨਾ ਹੀ ਤੁਸੀਂ ਅੱਜ ਸਾਡੀ ਲਈ ਅਰਦਾਸ ਕੀਤੀ। ਤੁਸੀਂ ਸਾਨੂੰ ਕਿਹਾ ਵੀ ਨਹੀਂ ਕਿ ਜਾਓ ਬੱਚੋ, ਹਰ ਮੈਦਾਨ ਫਤਿਹ ਕਰਕੇ ਵਾਪਸ ਆਓ, ਇਹ ਕਿਉਂ? ਤਾਂ ਮਾਤਾ ਗੁਜਰ ਜੀ ਬੋਲੀ, ਬੱਚਿਓ, ਮੈਨੂੰ ਪਤਾ ਹੈ ਕਿ ਤੁਸੀਂ ਇਸ ਧਰਮ ਯੁੱਧ ਨੂੰ ਜਿੱਤ ਜਾਵੋਗੇ, ਪਰ ਤੁਸੀਂ ਇਸ ਧਰਮ ਯੁੱਧ ਨੂੰ ਜਿੱਤ ਕੇ ਵਾਪਸ ਮੇਰੇ ਕੋਲ ਨਹੀਂ ਆਵੋਗੇ। ਤੁਸੀਂ ਸਿੱਧਾ ਆਪਣੇ ਦਾਦਾ ਜੀ ਕੋਲ, ਗੁਰੂ ਤੇਗ ਬਹਾਦਰ ਜੀ ਕੋਲ ਸੱਚਖੰਡ ਚਲੇ ਜਾਵੋਗੇ। ਪਰ ਮੈਂ ਤੁਹਾਡੀ ਜਾਣ ਪਿੱਛੋਂ ਗੁਰੂ ਤੇਗ ਬਹਾਦਰ ਜੀ ਅੱਗੇ ਅਰਦਾਸ ਜ਼ਰੂਰ ਕਰਾਂਗੀ ਕਿ ਮੈਂ ਆਪਣੀ ਦਾਦੀ ਹੋਣ ਦਾ ਪੂਰਾ ਫਰਜ਼ ਨਿਭਾਇਆ, ਬੱਚਿਆਂ ਨੂੰ ਵੱਧ ਤੋਂ ਵੱਧ ਲਾਡ ਪਿਆਰ ਦਿੱਤਾ, ਇਹਨਾਂ ਨੂੰ ਕਦੇ ਆਪਣੇ ਦਾਦੇ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਹੁਣ ਮੈਂ ਇਹਨਾਂ ਬੱਚਿਆਂ ਨੂੰ ਤੁਹਾਡੇ ਕੋਲ ਸੱਚਖੰਡ ਭੇਜ ਰਹੀ ਹਾਂ। ਹੁਣ ਤੁਸੀਂ ਹੀ ਇਹਨਾਂ ਬੱਚਿਆਂ ਦਾ ਖਿਆਲ ਰੱਖਣਾ ਹੈ। ਇਹਨਾਂ ਨੂੰ ਕਦੇ ਵੀ ਆਪਣੇ ਪਿਤਾ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਅਤੇ ਆਪਣੀ ਦਾਦੀ ਦੀ ਕਦੇ ਯਾਦ ਨਹੀਂ ਆਉਣ ਦੇਣੀ। ਹੁਣ ਤੁਸੀਂ ਹੀ ਇਹਨਾਂ ਨੂੰ ਵੱਧ ਤੋਂ ਵੱਧ ਲਾਡ ਪਿਆਰ ਕਰਨਾ ਹੈ। ਇਹ ਕਹਿ ਕੇ ਮਾਤਾ ਗੁਜਰ ਕੌਰ ਨੇ ਆਪਣੇ ਜਿਗਰ ਦੇ ਟੁਕੜਿਆਂ ਨੂੰ ਸੂਬੀ ਸਰਹੰਦ ਦੀ ਕਚਹਿਰੀ ਵਿੱਚ ਭੇਜ ਦਿੱਤਾ। ਸੂਬੀ ਸਰਹੰਦ ਨੇ ਦੋਹਾਂ ਛੋਟੀ ਸਾਹਿਬਜ਼ਾਦਿਆਂ ਨੂੰ ਮੁਸਲਮਾਨ ਬਣਨ ਲਈ ਧਨ, ਦੌਲਤ, ਮਾਇਆ, ਹੀਰੇ ਜਵਾਹਰਾਤ, ਮੋਤੀ, ਰਾਜ ਪਾਠ ਦੇ ਬਹੁਤ ਲਾਲਚ ਦਿੱਤੇ, ਪਰ ਆਪਣੀ ਦਾਦੀ ਦੇ ਕਹੇ ਵਚਨ ਨੂੰ ਯਾਦ ਰੱਖਦੀ ਹੋਈ ਛੋਟੀ ਸਾਹਿਬਜ਼ਾਦਿਆਂ ਨੇ ਹਾਰ ਨਾ ਮੰਨੀ ਤੇ ਉਹਨਾਂ ਨੂੰ ਸਰਹੰਦ ਦੀਆਂ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ। ਪਰ ਸਾਧ ਸੰਗਤ ਜੀ, ਸੱਚ ਬੋਲੀਏ, ਅੱਜ ਸਾਨੂੰ ਲੱਗ ਰਿਹਾ ਹੈ ਕਿ ਸਾਡੀ ਸਾਹਿਬਜ਼ਾਦਿਆਂ ਦੀ ਦਿੱਤੀ ਹੋਈ ਕੁਰਬਾਨੀ ਅੱਜ ਵਿਅਰਥ ਜਾ ਰਹੀ ਹੈ। ਤਾਂ ਹੀ ਤਾਂ ਅੱਜ ਕੱਲ੍ਹ ਦੀ 60% ਸਿੱਖ ਬੱਚੇ ਆਪਣੇ ਬਾਲ ਕਟਾ ਕੇ, ਆਪਣੀ ਦਾੜੀ ਤੇ ਕੈਂਚੀਆਂ ਫਿਰਵਾ ਕੇ, ਕੰਨਾਂ ਵਿੱਚ ਮੁੰਦਰਾਂ ਪਾ ਕੇ, ਸਿਰ 'ਤੇ ਟੋਪੀਆਂ ਪਾ ਕੇ ਗਲੀ ਗਲੀ ਵਿੱਚ ਘੁੰਮਦੇ ਹਨ, ਸ਼ਰਾਬਾਂ ਪੀਂਦੇ ਹਨ, ਜੂਆ ਖੇਡਦੇ ਹਨ ਅਤੇ ਹਰਾਮ ਦੀ ਕਮਾਈ ਖਾਂਦੇ ਹਨ। ਅੱਜ ਕੱਲ੍ਹ ਦੀਆਂ 60% ਸਿੱਖ ਬੱਚੀਆਂ ਬਿਊਟੀ ਪਾਰਲਰਾਂ ਵਿੱਚ ਜਾ ਕੇ ਆਪਣੇ ਰੂਮਾਂ ਦੀ ਹੀ ਬੇਅਦਬੀ ਆਪ ਕਰਾਉਂਦੀਆਂ ਹਨ। ਅੱਜ ਕੱਲ੍ਹ ਦੀ 60% ਸਿੱਖ ਬੱਚੇ ਸਿੱਖੀ ਦੇ ਪੇਪਰਾਂ ਵਿੱਚ ਫੇਲ ਕਿਉਂ ਹੋ ਰਹੇ ਹਨ? ਹੂ ਇਜ਼ ਰਿਸਪੋਂਸੀਬਲ ਫੋਰ ਦਿਸ? ਮੈਂ
ਜਾਂ ਤੁਸੀਂ ਅਗਰ ਤੁਸੀਂ ਸ਼ਰਾਬਾਂ ਪੀਓਗੇ ਜੂਆ ਖੇਡੋਗੇ ਹਰਾਮ ਦੀ ਕਮਾਈ ਖਾਓਗੇ ਗਰੀਬ ਮਾਰ ਕਰੋਗੇ ਤਾਂ ਇਸ ਦਾ ਅਸਰ ਤੁਹਾਡੇ ਬੱਚਿਆਂ 'ਤੇ ਪਵੇਗਾ ਤੁਸੀਂ ਚਾਹੋਗੇ ਕਿ ਤੁਹਾਡੀ ਬੱਚੀ ਸਿੱਖੀ ਦੇ ਪੇਪਰਾਂ ਵਿੱਚ ਫੇਲ ਹੋ ਜਾਣ ਨਹੀਂ ਨਾ ਤਾਂ ਮੇਰੇ ਗੁਰੂ ਵਾਲੀ ਬਣੋ ਗਿਰਸਾ ਸਿੰਘ ਜੀ ਸੱਚ ਬੋਲੀਏ ਸਾਡੀ ਗੁਰਦੁਆਰੇ ਆਉਣ ਦਾ ਕੀਰਤਨ ਭਜਨ ਸਤਸੰਗ ਕਰਨ ਦਾ ਗੁਰਦੁਆਰੇ ਵਿੱਚ ਆ ਕੇ ਜੁੜੇ ਘਰ ਦੀ ਸੇਵਾ ਕਰਨ ਦਾ ਲੰਗਰ ਦੀ ਸੇਵਾ ਕਰਨ ਦਾ ਗੁਰਬਾਣੀ ਨੂੰ ਪੜ੍ਹਨ ਦਾ ਸੁਣਨ ਦਾ ਕੋਈ ਫਾਇਦਾ ਨਹੀਂ ਜਦ ਤੱਕ ਅਸੀਂ ਗੁਰਬਾਣੀ 'ਤੇ ਅਮਲ ਨਹੀਂ ਕਰਾਂਗੇ ਗਿਰਸਾ ਸਿੰਘ ਜੀ ਇਸੇ ਤਰ੍ਹਾਂ ਸਾਡਾ ਅੱਜ ਖਾਲਸੇ ਦਾ ਸਿਰਜਣਾ ਦਿਵਸ ਵਿਸਾਖੀ ਮਨਾਉਣ ਦਾ ਕੋਈ ਫਾਇਦਾ ਨਹੀਂ ਹੈ ਜਦ ਤੱਕ ਅਸੀਂ ਪੰਜ ਪਿਆਰਿਆਂ ਕੋਲੋਂ ਖੰਡੀ ਬਾਟੀ ਦਾ ਅੰਮ੍ਰਿਤ ਛਕ ਕੇ ਮੇਰੇ ਗੁਰੂ ਦੇ ਲਾਲ ਨਹੀਂ ਬਣਦੇ ਇਸ ਲਈ ਸਾਡੀ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੇ ਗੁਰੂ ਵਾਲੀ ਬਣੋ ਪੰਜ ਪਿਆਰਿਆਂ ਕੋਲੋਂ ਖੰਡੀ ਬਾਟੀ ਦਾ ਅੰਮ੍ਰਿਤ ਛਕ ਕੇ ਮੇਰੇ ਕਲਗੀਆਂ ਵਾਲੇ ਦੇ ਲਾਲ ਬਣ ਜਾਓ ਘੱਟ ਤੋਂ ਘੱਟ ਆਪਣੇ ਕਲਗੀਆਂ ਵਾਲੇ ਦਾ ਬਾਜਾ ਤੱਕ ਦਾ ਕੋਈ ਲਿਹਾਜ ਤੇ ਕਰੋ ਕਿਉਂਕਿ ਗੁਰਬਾਣੀ ਕਹਿੰਦੀ ਹੈ ਪੀਵੋ ਪਹੁਲ ਖੰਡੀ ਤਾਰ ਹੋਵੇ ਜਨਮ ਸੁਹੇਲਾ ਆਓ ਸਾਰੇ ਮਿਲ ਕੇ ਮੇਰੇ ਕਲਗੀਆਂ ਵਾਲੀ ਨੂੰ ਬਾਜਾ ਵਾਲੀ ਨੂੰ ਯਾਦ ਕਰੀਏ ਕੋਈ ਵੀ ਰਸਨਾ ਵਾਂਝੀ ਨਾ ਰਹੇ ਜਾਵੇ ਬੋਲੀ ਸੋਨੇਹਾ